वाहिगुरु जी का खालसा, वाहिगुरु जी की फतेह। अज बीसी सिख गुरद्वारा कौंसल वालों जिहड़ा प्रोग्राम उलीकिया गया है, मैनूं प्रबंधकां वालों हुक्म होया सी कि तुसीं इस च 5 मिंट का संबोधन करना है। विशा सिखां दा प्रेजेंट ते फ्यूचर, जिहड़ा वर्तमान ते भविख है, वो रखिया गया है। देखो जिहड़ा सिखां दा वर्तमान है, इहनूं जानण तों पहलां आपां सिखां दे अतीत वल जे झाती मारीए। पिछले 150 साल तो सिख जिहड़े ने वह गुलामी वाला जीवन असीं बतीत कर रहे हैं। 1849 दे विच जदों साडा राज भाग गया, उस तों बाद च असीं एक ऐसी भटकणा दे विच आ जिहड़ी सानूं कदी किते लैके जा रही। 47 दे विच बेशक जिहड़ी पावर है वह गोरियां दे हथों निकल के हिंदू दे हथ च आ गई, पर सिखां दी जिहड़ी दशा है वह पहलां नालों भी माड़ी हो चुकी है। 47 तो बाद च जो कुछ वापरिया ओदा नतीजा है भी अजी असीं अज इहो जिहा सैमीनार कर रहे हैं जिहदे च असीं वर्तमान बारे गल करिए ते भविख बारे चिंता करिए। जिहड़ियां आजाद कौमां ने उहनां नूं अजिहे सैमीनार नहीं करने पैंदे, क्योंकि उहनां दा वर्तमान जिहड़ा आजादी च बतीत हो रहा हुंदा ते भविख उहनां दा सिक्योर हुंदा। अज दे समें च कौम दी दशा इह है भी जे साडा अज तुसीं बाहर बैठ के कनेडा दे विच बीसी दे विच सैमीनार सुन रहे जो, तो उहदा अर्थ इह है भी कौम दा वड्डा हिस्सा पंजाब दी धरती छड्ड के ते विदेशां च वसिया। उहदे 100 नुकते ने भी क्यों इदां वापरिया, पर मास माइग्रेशन जिहड़ी है वह एक जेनोसाइडल पॉलिसी का हिस्सा हुंदी है। साडा जिहड़ा इत्थे कतलेआम होया उस तों बाद च साडा इत्थों निकल के दूजे मुल्कां च वसण दा रुझान है। उन्हां मुल्कां च वस के ये चंगी गल है भी असीं भविख दे विच जिहड़ी वर्तमान दे विच एक चंगी गल है भी असीं सिक्खी वास्ते चिंतित हां, पर एक बहुत चिंता वाली गल ये है भी की साडियां आउण वालियां नसलां पंजाब तों बाहर रह रहे मुल्कां दे विच सिक्खी दे प्रति चिंतित होणगियां, सिक्खी दे नेड़े रह सकणगियां, जां सिक्खी बारे जाणनगियां वी, जां उहनां नूं चेत चेता भुल जाऊ भी असीं किहड़ी कौम दे वारस हां। अज बहुत जिहड़े विदेशां च गए ने सिख, उन्हां दे उत्ते विदेशी सभ्याचार का प्रभाव है, उन्हां दा जिहड़ा पहरावा बाणा बाणी जिहड़ी है वह छुट चुकी है। सो मैं जदों भविख की गल करना उस तो पहला वर्तमान से जो आप जिक्र करते हैं तो मेरी नज़र एको गल आती है भी मैं यूनिवर्सिटी के भी बेनती की थी भी सानू अज पंजाब मुड़न की लोड़ है। पंजाब मुड़न तो भाव यह है भी असी पक्के तौर पर पंजाब नू जिहड़ा वा अलविदा कह के दुनिया के किसी भी कोने च जा वसदे हाँ, तो यदा सीधा सीधा अर्थ यह है भी सिखी दे नालों अपना नाता तोड़ना। जिवें 47 की वंड मौके पाकिस्तान वाले पास्यों पंजाब वाले पास्यों लेंदे पंजाब चों सब उजड़ के साडे सिख परिवार इधर आए, वो मकसद यह सी भी जमीना सानू सिखी नालों प्यारियां नहीं, इस करके जमीना छड के घर छड के पिंड छड के असी उत्थों उजड़े तो पंजाब चाण के वस गए। असी तंगी झली कतलेआम झलिया पर सिखी का पला नहीं छड्या। अज जे कनेडा जाके जां अमरीका जाके जां होरनां मुल्कां जिथे जिथे भी आपां बैठे हाँ, बेशक असी उत्थे बड़ी तरक्की कर ली आर्थिक पक्षों, उत्थे असी गुरुद्वारे भी स्थापित किए ने, सिक्खी का प्रचार प्रसार भी किया, पर एक चीज़ जिहड़ी साडे उत्ते प्रभावी पछम का सभ्याचार अज असी उस तरीके की रजिस्टेंस उत्थे देण दे काबल नहीं रहे जिवें एक पंजाब दे विच जम्मिया नौजवान जां जिहड़ा कोई भी बच्चा है वो जिवें दी एक भावना रखता है। सो सानू हमेशा ही सोचना चाहिए है भी सिक्खी का बोलबाला बेशक विदेशों के अज है, पर पंजाब दे विच असीं की कर सकते हैं जिन्ना चिर पंजाब आजाद नहीं हुंदा, जिन्ना चिर पंजाब एक आजाद हस्ती का मालिक नहीं बनता, जिन्ना चिर साडी कौम आजादी का निग नहीं माणदी अपने घर दे विच, उन्ना चिर विदेशों दे विच भी साडे ते ओह जिहड़ा दबाव हमेशा रहूगा। सो भविख सिखां दा वैसे तो मैनूं आसवंद भी मैं हैगा इस मसले ते, क्योंकि पिछले कुछ समय तो नौजवानों के सिक्खी च मुड़न का बहुत वड्डे पद्धर ते रुझान है। कनेडा अमरीका ते होरना मुल्कां दे विच जिहड़ा वा विसाखी दे उत्ते वड्डे पद्धर ते अमृत संचार की मुहिम नूं छेड़िया गया, जथेबंदी वल्लों ये मुहिम छेड़ी गई सी भी असीं इस बार अमृत संचार नूं पंजाब तक सीमित नहीं रखना, सगों जिथे जिथे भी सिख वसदे ने जिहड़े मुल्कां च उन्हां सारे मुल्कां च विसाखी दे दिन अमृत संचार होवे, तां जो एक कौम साडी जिहड़ी आ वड्डे पद्धर ते इस अमृत संचार दा हिस्सा बणे। सो नौजवानों का जिहड़ा रुझान सिक्खी प्रति होया बाणी दे प्रति होया बाणी दे प्रति होया चंगा संकेत है, ते अक्सर कौमां कतलेआम तो बाद भटकणा तो बाद फिर मोड़दियां ने अपनी जड़ां फरोलन ते अपने जिहड़े जड़ां दे नाल जुड़न वास्ते अज्ज उह समां आ गया।
ਮੇਰੀ ਅਪੀਲ ਇਹ ਹੈ ਵੀ ਜਿਹੜੇ ਉੱਥੇ ਕੋਈ ਦੂਜੀ ਜਾਂ ਪਹਿਲੀ ਦੂਜੀ ਪੀੜ੍ਹੀ ਹੈ ਜਿਹੜੇ ਉੱਥੇ ਚੰਗੀ ਤਰ੍ਹਾਂ ਰਹਿ ਰਹੇ ਨੇ ਬਾਹਰਲੇ ਮੁਲਕਾਂ ਦੇ ਵਿੱਚ, ਉਹਨਾਂ ਨੂੰ ਇਹ ਅਪੀਲ ਹੈ ਵੀ ਤੁਸੀਂ ਵੱਧ ਤੋਂ ਵੱਧ ਪੰਜਾਬ ਨਾਲ ਜੁੜੋ, ਆਪਣੇ ਬੱਚਿਆਂ ਨੂੰ ਪੰਜਾਬ ਲੈ ਕੇ ਆਓ, ਕੋਸ਼ਿਸ਼ ਕਰੋ ਵੀ ਤੁਹਾਡੇ ਬੱਚੇ ਵੱਧ ਸਮਾਂ ਦਾ ਪੰਜਾਬ 'ਚ ਬਤੀਤ ਕਰਨ। ਬੇਸ਼ੱਕ ਪੰਜਾਬ ਉਸ ਤਰੀਕੇ ਨਾਲ ਸੁਰੱਖਿਅਤ ਨਹੀਂ, ਪਰ ਪੰਜਾਬ 'ਚ ਜਿਹੜੇ ਖਤਰੇ ਨੇ ਉਹ ਹੋਣ ਦੇ ਬਾਵਜੂਦ ਪੰਜਾਬ ਦੇ ਵਿੱਚ ਇੱਕ ਸਿੱਖੀ ਦਾ ਬਹੁਤ ਸੋਹਣਾ ਮਾਹੌਲ ਹੈ, ਜੇ ਇਸ ਮਾਹੌਲ ਦੇ ਵਿੱਚ ਰਹਿ ਕੇ ਹੀ ਅਸਲ 'ਚ ਸਿੱਖੀ ਨੂੰ ਸਮਝਿਆ ਜਾ ਸਕਦਾ। ਅਤੇ ਬਾਹਰ ਦੇ ਜੇ ਖਤਰੇ ਨੇ ਉਹ ਵੱਖ ਤਰ੍ਹਾਂ ਦੇ ਨੇ, ਉੱਥੇ ਜਿਹੜਾ ਹੈ ਸਾਨੂੰ ਪ੍ਰਤੱਖ ਹਕੂਮਤ ਤੋਂ ਬੇਸ਼ੱਕ ਕੋਈ ਖਤਰਾ ਨਾ ਹੋਵੇ, ਪਰ ਉੱਥੋਂ ਦੇ ਸੱਭਿਆਚਾਰ 'ਚ ਰਹਿ ਕੇ ਇੱਕ ਸਿੱਖ ਸਿੱਖੀ ਦੇ ਨਾਲ ਉਹਦਾ ਜੁੜਿਆ ਰਹਿਣਾ ਬਹੁਤ ਔਖਾ। ਸੋ ਮੇਰੀ ਬੇਨਤੀ ਇਹੋ ਹੀ ਆ ਵੀ ਆਪਾਂ ਪੰਜਾਬ ਵੱਲ ਨੂੰ ਮੁੜੀਏ, ਪੰਜਾਬ 'ਚ ਮੁੜ ਕੇ ਅਸੀਂ ਆਪਣੇ ਕਾਰੋਬਾਰ ਸਥਾਪਿਤ ਕਰੀਏ, ਪੰਜਾਬ ਦੇ ਵਿੱਚ ਮੁੜ ਕੇ ਅਸੀਂ ਜੋ ਵੀ ਕੁਛ ਕਰਨਾ ਉਹ ਕਰੀਏ। ਅਤੇ ਇੱਕ ਖਾਸ ਬੇਨਤੀ ਜਿਹੜੇ ਬਾਹਰ ਡਾਇਸਪੋਰਾ ਸਿੱਖ ਵੱਸਦੇ ਨੇ, ਪਿਛਲੇ ਲੰਮੇ ਸਮੇਂ ਦੇ ਵਿੱਚ ਪਹਿਲਾਂ ਇਹ ਰਿਵਾਜ਼ ਚੱਲਿਆ ਸੀ ਵੀ ਅਸੀਂ ਵੱਧ ਤੋਂ ਵੱਧ ਜ਼ਮੀਨਾਂ ਪੰਜਾਬ 'ਚ ਖਰੀਦਦੇ ਸੀ, ਅਸੀਂ ਇਨਵੈਸਟਮੈਂਟ ਜੇ ਕਰਨੀ ਸੀ ਕੋਈ ਬਾਹਰ ਪੈਸਾ ਬਾਹਰ ਕਮਾਉਂਦੇ ਸੀ ਅਤੇ ਜ਼ਮੀਨਾਂ ਅਸੀਂ ਪੰਜਾਬ 'ਚ ਖਰੀਦਦੇ। ਹੁਣ ਉਹ ਪੁੱਠਾ ਚੱਲ ਪਿਆ ਕੰਮ ਵੀ ਅਸੀਂ ਪੰਜਾਬ 'ਚ ਜ਼ਮੀਨਾਂ ਵੇਚ ਵੇਚ ਕੇ ਬਾਹਰ ਘਰ ਖਰੀਦ ਰਹੇ ਹਾਂ ਜਾਂ ਬਾਹਰ ਇਨਵੈਸਟਮੈਂਟ ਕਰ ਰਹੇ ਹਾਂ, ਉਹਦਾ ਨੁਕਸਾਨ ਕੀ ਹੋ ਰਿਹਾ ਵੀ ਪੰਜਾਬ 'ਚ ਜਿਹੜੀ ਜ਼ਮੀਨ ਵੇਚੀ ਜਾ ਰਹੀ ਹੈ ਉਸ ਜ਼ਮੀਨ ਨੂੰ ਖਰੀਦਣ ਵਾਲਾ ਕੋਈ ਬਈਆ ਹੈ, ਕੋਈ ਬਾਣੀਆ ਹੈ, ਉਹ ਬੰਦਾ ਜਿਹੜਾ ਹੈ ਜਿਹੜਾ ਪੰਜਾਬ ਦੇ ਵਿੱਚ ਇੱਕ ਤਾਂ ਸਾਡੀ ਜ਼ਮੀਨ ਦੇ ਉੱਤੇ ਉਹ ਖੇਤੀਬਾੜੀ ਛੱਡ ਕੇ ਕੋਈ ਐਸਾ ਕਾਰਜ ਕਰੂਗਾ ਜਿਹੜਾ ਸਾਡੇ ਵਾਤਾਵਰਨ ਨੂੰ ਤਬਾਹ ਕਰੂ, ਚਾਹੇ ਉਹ ਫੈਕਟਰੀ ਲਾਵੇ ਜਾਂ ਕੁਛ ਵੀ ਕਰੇ। ਦੂਜਾ, ਸਾਡੇ ਇੱਥੇ ਕਲਚਰਲ ਇਨਫਲੂਐਂਸ ਪਾਊਗਾ ਕਿਉਂਕਿ ਇੱਥੇ ਕਲੋਨੀਆਂ ਬਣਾ ਕੇ ਪੂਰਬੀਆਂ ਨੂੰ ਇੱਥੇ ਪੱਕੇ ਜਿਹੜਾ ਵਾ ਨਿਵਾਸੀ ਬਣਾ ਕੇ ਅਤੇ ਸਾਡੇ ਜਿਹੜਾ ਵਾ ਮਾਹੌਲ ਦੇ ਵਿੱਚ ਸਾਨੂੰ ਘੱਟ ਗਿਣਤੀ ਬਣਾਉਂਗੇ। ਸੋ ਇਹ ਤਹੱਈਆ ਕਰ ਲੈਣਾ ਚਾਹੀਦਾ ਸੋਚ ਕੇ ਵੀ ਆਪਾਂ ਆਪਣੀ ਜ਼ਮੀਨ ਜਿਹੜੀ ਆ ਉਹ ਵੇਚਣੀ ਨਹੀਂ, ਜੇ ਵੇਚਣੀ ਆ ਤਾਂ ਇਹ ਜਿਹੜਾ ਵਾ ਪੱਕੇ ਤੌਰ 'ਤੇ ਕਿਸੇ ਹੋਰ ਸਿੱਖ ਨੂੰ ਵੇਚਣੀ ਹੈ, ਨਹੀਂ ਤਾਂ ਆਪਾਂ ਆਪਣੀ ਜ਼ਮੀਨਾਂ ਨਹੀਂ ਵੇਚਣੀਆਂ। ਆਪਣੇ ਘਰਾਂ ਨੂੰ ਬਿਲਕੁਲ ਨਹੀਂ ਵੇਚਣਾ, ਆਪਣੇ ਘਰਾਂ ਦੇ ਵਿੱਚ ਜਿਹੜਾ ਵਾ ਆਉਂਦੇ ਜਾਂਦੇ ਰਹਿਣਾ ਹੈ। ਜਿਹੜੇ ਬਜ਼ੁਰਗ ਉੱਥੇ ਵਿਹਲੇ ਨੇ ਉਹਨਾਂ ਨੂੰ ਘਰ ਭੇਜਣਾ ਚਾਹੀਦਾ, ਜਿਹੜੇ ਕੋਈ ਬੱਚੇ ਛੋਟੇ ਨੇ ਜੇ ਬਜ਼ੁਰਗਾਂ ਦਾ ਰਹਿ ਸਕਦੇ ਤਾਂ ਉਹਨਾਂ ਨੂੰ ਇੱਥੇ ਆਣ ਕੇ ਪੜ੍ਹਨਾ ਚਾਹੀਦਾ। ਸੋ ਇਸ ਤਰੀਕੇ ਨਾਲ ਅਸੀਂ ਸਿੱਖਾਂ ਦਾ ਭਵਿੱਖ ਸੁਰੱਖਿਅਤ ਕਰ ਲਈਏ। ਸਭ ਤੋਂ ਵੱਡੀ ਮੁਸ਼ਕਲ ਅੱਜ ਸਾਡੇ ਸਾਹਮਣੇ ਦਰਪੇਸ਼ ਹੋ ਇਹ ਹੈ ਵੀ ਪੰਜਾਬ 'ਚ ਸਾਡੀ ਆਬਾਦੀ ਦਿਨੋਂ ਦਿਨ ਘੱਟ ਰਹੀ ਹੈ, ਪੰਜਾਬ ਦੇ ਵਿੱਚ ਸਾਡਾ ਦਾਅਵਾ ਦਿਨੋਂ ਦਿਨ ਖਤਮ ਹੁੰਦਾ ਜਾ ਰਿਹਾ। ਕੋਈ ਐਸਾ ਸਮਾਂ ਆਊਗਾ ਵੀ ਜਿੱਥੇ ਸਾਨੂੰ ਇਹ ਦਾਅਵਾ ਕਰਨ ਲਈ, ਕੁਛ ਸ਼ਹਿਰਾਂ 'ਚ ਤਾਂ ਹੋ ਗਿਆ, ਲੁਧਿਆਣਾ ਮੋਹਾਲੀ ਵਰਗੇ ਸ਼ਹਿਰਾਂ ਦੇ ਵਿੱਚ ਅੱਜ ਸਿੱਖ ਜਿਹੜੇ ਨੇ ਉਹ ਇਹ ਦਾਅਵਾ ਕਰ ਨਹੀਂ ਸਕਦੇ। ਪਿੱਛੇ ਜੇ ਚੰਡੀਗੜ੍ਹ ਦੇ ਇੱਕ ਸਰਵੇ ਦੇ ਵਿੱਚ 70-80% ਲੋਕਾਂ ਨੇ ਆਪਣੀ ਬੋਲੀ ਨੂੰ ਹਿੰਦੀ ਲਿਖਾਤਾ। ਚੰਡੀਗੜ੍ਹ ਉਹ ਇਲਾਕਾ ਜਿਹੜਾ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਅਤੇ ਬਣਾਇਆ ਗਿਆ। ਸੋ ਇਹਨਾਂ ਮੁਸ਼ਕਲਾਂ ਨੂੰ ਬੇਸ਼ੱਕ ਬਾਹਰ ਰਹਿੰਦਿਆਂ ਆਪਾਂ ਬਹੁਤ ਕੁਛ ਕਰ ਸਕਦੇ ਹਾਂ, ਆਪਾਂ ਆਪਣੀ ਆਜ਼ਾਦੀ ਦੀ ਮੁਹਿੰਮ ਨੂੰ ਅੱਗੇ ਪ੍ਰਚੰਡ ਕਰ ਸਕਦੇ ਹਾਂ, ਦੁਨੀਆ ਭਰ ਦੀਆਂ ਹਕੂਮਤਾਂ ਅੱਗੇ ਇਹ ਗੱਲ ਦੱਸ ਸਕਦੇ ਹਾਂ ਵੀ ਕਿਵੇਂ ਹਿੰਦੁਸਤਾਨ ਦੀ ਹਕੂਮਤ ਸਾਡੇ 'ਤੇ ਜ਼ੁਲਮ ਕਰ ਰਹੀ ਹੈ, ਪਰ ਨਾਲ ਦੀ ਨਾਲ ਸਾਨੂੰ ਇੱਥੇ ਰਹਿ ਕੇ ਇੱਥੋਂ ਰਹਿ ਰਹੇ ਲੋਕਾਂ ਦੇ ਨਾਲ ਮਿਲ ਕੇ ਕੋ ਪੰਜਾਬ ਦੀ ਜਿਹੜੀ ਇਕੋਨਮੀ ਹੈ ਪੰਜਾਬ ਨੂੰ ਹਰ ਪੱਖੋਂ ਖੁਸ਼ਹਾਲ ਕਰਨ ਲਈ ਆਪਣੇ ਤੌਰ 'ਤੇ ਜਿਹੜਾ ਵਾ ਇਹ ਤਰੀਕੇ ਵਰਤਣੇ ਪੈਣਗੇ। ਸੋ ਨਾਲ ਮੇਰੀ ਨੌਜਵਾਨਾਂ ਨੂੰ ਇਹ ਬੇਨਤੀ ਹੈ ਵੀ ਬੇਸ਼ੱਕ ਅਸੀਂ ਵਿਦੇਸ਼ਾਂ 'ਚ ਰਹਿ ਰਹੇ ਹਾਂ, ਸਾਡੀ ਮਜਬੂਰੀ ਹੈ ਕੰਮ ਕਰਨਾ, ਪਰ ਜਿਹੜੇ ਵੀ ਨੌਜਵਾਨ ਅਜੇ ਤੱਕ ਬਾਣੀ ਅਤੇ ਬਾਣੀ ਦੇ ਧਾਰਨੀ ਨਹੀਂ ਬਣੇ ਉਹਨਾਂ ਨੂੰ ਮੇਰੀ ਇਹ ਖਾਸ ਅਪੀਲ ਹੈ ਵੀ ਅਸੀਂ ਦੁਨੀਆ ਭਰ ਦੇ ਵਿੱਚ ਦੁਨੀਆ 'ਚ ਜੋ ਫੈਸ਼ਨ ਚੱਲ ਰਹੇ ਨੇ, ਅੱਜ ਕੁਛ ਹੈ ਕੱਲ੍ਹ ਕੁਛ ਹੈ, ਇਹ ਨਿੱਤ ਬਦਲਦਾ ਜਿਹੜਾ ਰਹਿੰਦਾ ਕੰਮ ਹੈ, ਉਹਦੇ 'ਚ ਪੈਣ ਦੀ ਬਜਾਏ ਅਸੀਂ ਅਕਾਲ ਦਾ ਸਰੂਪ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ਿਆ ਉਸ ਸਰੂਪ ਨੂੰ ਅਸੀਂ ਧਾਰਨ ਕਰਨਾ ਹੈ। ਉਹ ਸਰੂਪ ਜਿਹੜਾ ਕਲਗੀਆਂ ਵਾਲੇ ਨੇ ਆਪਣਾ ਸਰੂਪ ਸਾਨੂੰ ਦਿੱਤਾ ਹੈ, ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਖਾਲਸਾ ਮੇਰੂ ਰੂਪ ਹੈ ਖਾਸ। ਸੋ ਇਸ ਕਰਕੇ ਅਸੀਂ ਉਹ ਸਰੂਪ ਛੱਡ ਕੇ ਅਤੇ ਦੁਨੀਆ ਭਰ ਦੀਆਂ ਨਕਲਾਂ ਕਰਨ ਤੁਰੀਏ ਸਾਡੇ ਵਾਸਤੇ ਚੰਗੀ ਗੱਲ ਨਹੀਂ। ਸੋ ਅਸੀਂ ਇਹ ਕੋਸ਼ਿਸ਼ ਕਰੀਏ ਵੀ ਜਿਹੜਾ ਉਹ ਸਰੂਪ ਹੈ ਜਿਹੜਾ ਅਕਾਲ ਜਿਹੜਾ ਸਮੇਂ ਨਾਲ ਬਦਲਦਾ ਨਹੀਂ ਉਹਨੂੰ ਧਾਰਨ ਕਰੀਏ, ਬਾਣੀ ਅਤੇ ਬਾਣੀ ਦੇ ਧਾਰਨੀ ਬਣੀਏ ਜੀਵਨ ਦੇ ਵਿੱਚ। ਨਿੱਤ ਅਸੀਂ ਅਰਦਾਸ ਬੇਨਤੀ ਹੋਈ ਗਰੀਬ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਵਿਕਾਰਾਂ ਤੋਂ ਬਚਾ ਕੇ ਰੱਖਣ ਅਤੇ ਅੰਤ ਨੂੰ ਸਾਡੀ ਜਿਹੜੀ ਲੜਾਈ ਹੈ ਸਾਡੇ ਕੌਮੀ ਘਰ ਦੀ ਲੜਾਈ ਹੈ ਉਸ ਲੜਾਈ ਦੇ ਵਿੱਚ ਵੀ ਸਫਲਤਾ ਤਾਂ ਮਿਲਣੀ ਹੈ ਜੇ ਅਸੀਂ ਬਾਣੀ ਬਾਣੀ ਦਾ ਧਾਰਨੀ ਹੋਏ, ਸਤਿਗੁਰ ਨੇ ਤਾਂ ਹੀ ਬਲ ਬਖਸ਼ਣਾ ਹੈ। ਸਾਡਾ ਖਾਲਿਸਤਾਨ ਖਾਲਸੇ ਦਾ ਰਾਜ ਉਦਣ ਬਣਨਾ ਹੈ ਜਿੱਦਣ ਅਸੀਂ ਖਾਲਸੇ ਬਣ ਗਏ, ਜਿੱਦਣ ਅਸੀਂ ਰਾਜ ਦੇ ਕਾਬਲ ਹੋ ਗਏ ਉਸ ਦਿਨ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਸਾਡੀ ਝੋਲੀ ਰਾਜ ਪਾ ਦੇਣਾ ਹੈ। ਸੋ ਇੰਨੀਆਂ ਕੁ ਬੇਨਤੀਆਂ ਨਾਲ ਕਿ ਮਾਤਾ ਜਾ ਚੁੱਕਾਂ, ਕੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।